अस्सलाम वालेकुम व्यूअर्स, मैं हूँ अज़मत अली और आपको अपनी आज की वीडियो में खुश आमदीद कहते हैं। आज एक काम था मेरा पेंडिंग, जो मेरे हिस्से में अब्बू जी ने डाला हुआ था, वो था खाद बिखेरने का। और अल्हम्दुलिल्लाह ये कि हमज़ा मेरे पास आया आज अपने मोबाइल की सेटिंग के सिलसिले में, तो आज इसको ज़िबा करते हैं वहाँ अपने काम में, इसको शामिल करते हैं मतलब। तो हमज़ा बिखेर लोगे ना खाद? बिखेरने के हमें खिलानी है। वही एक ही बात है, आहो खिला तो लें। बिखेर लेगा। तो अब चलते हैं खेत में और बिखेरते हैं खाद, और साथ में आपको इन्फॉर्म करते हैं, क्योंकि नेचुरल अगर खाद अवेलेबल हो तो नेचुरल से ज़्यादा अच्छी कोई चीज़ नहीं होती, मगर हमारे पास नेचुरल खाद की थोड़ी कमी है। वो क्या कहते हैं उसे, गोबर वाली खाद जो होती है, वो जानवर वगैरह हो तो फिर तो अवेलेबल हो सकती है, मगर ये कि जानवर वगैरह रखे ना हो तो फिर जो है ये मैन्युफैक्चर्ड जो है वही केमिकल वाली खाद जो है वो डालनी पड़ती है। तो हम डालेंगे आज केमिकल वाली खाद अपने खेत में, तो ये चलते हैं। तो चले हमजा, चलो हमजा देखो यहाँ तक खेत तक मैं ले आया हूँ खाद, तो अब यहाँ से जो सिर्फ ये थोड़ा सा आगे तक लेके जाना, तो वो आप उठा के लेके जाओगे ये थोड़ा, ठीक है ना? बहुत बहादुर आदमी हो आप, मुझे पता है। अब देखे हमजा जो है ना, हमजा जो है वो उठाने लगा थोड़ा। ਤੁਹਾਡੇ ਨਾਲ ਕੋਈ ਬਾਦਰ ਨਹੀਂ, ਤੁਸੀਂ ਵੇਖੋ ਜਵਾਨ ਆਦਮੀ ਨਹੀਂ, ਉਹ ਤਾਂ ਬਾਡੀ ਭਾਵ ਆਪਣੇ ਡੋਲੇ ਚੋਲੇ ਭਾਵ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਹੈ। ਮਗਰ ਮੇਰਾ ਕੰਮ ਹੈ ਨਾ ਕਿ ਆਪਣੇ ਸੇ ਛੋਟੋ ਕੋ ਵੀ ਟ੍ਰੇਨ ਕਰਨਾ, ਤੋ ਮੈਂ ਆਜ ਇਸੇ ਟ੍ਰੇਨ ਕਰੂੰਗਾ ਵਾਂ ਲੈ ਕੇ ਜਾਣੇ ਕੇ ਲਈ ਤੋੜਾ। ਮੈਂ ਨਹੀਂ ਟ੍ਰੇਨ ਬਣਨਾ, ਮੈਂ ਨਹੀਂ ਚੱਲਣਾ। ਰਹਿਣ ਦੋ। ਚਲੋ ਉਠਾਓ ਥੋੜਾ, ਮੇਰੇ ਕੱਲੇ ਕੋ ਚੁੱਕਿਆ ਜਾਣਾ। ਉਠਾਇਆ ਜਾਏਗਾ। ਆਪ ਮੈਨੂੰ ਪਤਾ ਵਾਂ ਪੇ 70-70 ਕਿਲੋ ਵਾਲੇ ਪੇ ਮੈਨੂੰ ਪਤਾ ਹੈ। ਚਲੋ ये तो 50 किलो हो गया दीदा जी, मेनू गुस्सा। बस अब देखें से हमजा की ताकत माशाल्लाह। ओह और ये उठा लिया हमजा ने, ये देखो ना, ये वो सामने नुक्कड़ चला के रख, और वो सामने मोटरसाइकिल से लेके यहाँ तक लेके आया हमजा तोड़े को। हमजा सांस चढ़ गया ना आपको? नहीं सांस चढ़ गया तो थक गया हमजा इतने में। अबे हूं मैं इथू तक ले आंदा ना, क्या गूं खिलार नहीं तू ही जे देख लियो। हमजा जो है इतने से काम में थक गया है, लो बताओ अब इसकी जवानी का क्या बनेगा। ऐ ताडे को चुकया भी नहीं जाना, देख लो मैं कल झोंक लेना, तू ही चुकाया वे ऐ कोख लो के ते वेंदे ने पे ना चुकाया। वो तो मुझे पता है ना, मैंने प्रैक्टिस करवा रहा था आपको, मैं देख रहा था आप मतलब। हाँ हूं मैं भी देखना भला तू ही किड्डी जल्दी खिलार दे, किन्नी ताडी स्पीड है। बस अब बिखेर नहीं पता कैसे इस खाद, उस तोड़े में डाल के ना पहले इस तरफ को, और फिर बाद में जब इस तरफ वाली पूरी हो जाएगी फिर इस तरफ से उस तरफ को, बस और इतने में काम खत्म। बस तू ही 2 मिनट ना कर देना, इंज कर छना तू ही काम। अब देखो करते हैं काम हम। हम भाई तोड़ा तो हम ले आए उठा के, मगर इसको खोलने के लिए ना हमारे पास चाकू है, ना दरांती है, ना कोई और चीज है, तो इसको खोलेंगे कैसे? बिल्कुल मैं जेब पेंड वहां को नहीं, चाकू रखा खुश हो गए हो के ने कोई रखा है। मैं समझा शायद जेब की तरह इसके पास भी होगा। नहीं वो तो डाउन, वो तो डाउन आदमी है, लोगों को डराता फिरदा निके जे चाकू दे नाल। मगर अब जो है वो कोई और ही तरकीब लगानी पड़ेगी इसको जो है खोलने के लिए। मेरे को एक तरीका है। ये क्या? कोई भी ना, वो पिटाई होने वाले तरीके होते हैं ये वाले, तो वही तो सही सही तरीका बता। वही तो एदी पिटाई करना है, जापी खोल जाएगा एदी। नहीं तेरी नहीं, मैं ओदी पिटाई की गल कर। चलो अब खोलने की कोशिश। मेरे को तरीका है, देख खोल सुनाओ सुनाओ। दूसरी साइड से खींचो उसको, सारा खुल जाएगा। ओ ना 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 मारियो ना मारियो। हमजा जो है वो इसको खोलने में फेल हो गया, तो अब आपको मैं एक नया तरीका और वो क्या कहते हैं उसे ट्रिक बताता हूँ। इस तरह की चीज़ जब आपके पास ना, आपको पास खोलने के लिए अवेलेबल ना हो, तो दिमाग हो इंशाल्लाह, तो इंसान जो है वो कोई ना कोई जुगाड़ कर लेता है। और ये अभी स्टिक है, मैं जा खड़े मारा लगे बेचारे तोरे नु। स्टिक को इसके अंदर घुमाएंगे, यूं करके खींचेंगे। बड़ा तरीका तुहाडे कोल, तरीका की तुसी क्या? अब जो है ये वाह भी वाह, देखने में इस तरह खुलता है। तो ये हम खोलने में थोड़ा कामयाब हो गए। देखने में कितनी खूबसूरत है खाद, मगर ये बिखेरना और प्योर केमिकल है, अल्लाह ना करे अगर किसी तरह किसी के मुंह में चली जाए, तो फौरी तौर पे जो ज़्यादा से ज़्यादा पानी का इस्तेमाल करना चाहिए, बहुत ही डेंजरस होती है ये। इसमें केमिकल कौन कौन से यूज़ हुए हैं वो मैं ऊपर से पढ़ के बताता हूँ आपको।
ਨਹੀਂ ਬਣੀ ਹੋਈ ਹੈ ਨਾਈਟ੍ਰੋਜਨ ਮੈਂ ਦੱਸ 46% ਇਸਮੇ ਨਾਈਟ੍ਰੋਜਨ ਯੂਜ਼ ਹੋਈ ਹੈ ਜੋ ਕਿ ਕਾਫੀ ਜੋ ਹੈ ਵੋ ਸਿਹਤ ਕੇ ਲਈ ਨੁਕਸਾਨਦੇਹ ਹੋ ਸਕਤੀ ਹੈ ਤੋ ਅਬ ਹਮ ਆਪਣਾ ਕੰਮ ਕਰ ਲੇ ਇਸਸੇ ਪਹਿਲੇ ਕਿ ਜ਼ਿਆਦਾ ਦੇਰ ਹੋ ਜਾਏ ਔਰ ਘਰ ਸੇ ਜੋ ਹੈ ਵੋ ਮੈਂ ਪੜਿਆ ਹੀ ਕਿਆ ਆ ਖਾਦ ਭਲਾ ਕਿੰਨੇ ਬਣਾਈ ਹੀ ਕਿਸਨੇ ਐਵੇਂ ਪੰਗੇ ਲੈਣ ਡਿਆ ਸੀ ਤੇ ਖਾਦ ਬਣਾ ਰਹੀ ਹੂੰ ਯੂਰੀਆ ਆਪ ਇੰਟੈਲੀਜੈਂਟ ਆਦਮੀ ਪੜ੍ਹੇ ਲਿਖੇ ਆਦਮੀ ਆਪਕੇ ਪਾਸ ਇਸ ਤਰ੍ਹਾਂ ਕੀ ਰਿਸਰਚਸ ਕਾਫੀ ਹੁੰਦੀਆਂ ਬਈ ਇਜ਼ਮਤ ਹੈ ਕਿ ਕੱਢ ਲੀਜੇ ਇਹ ਨੀਚੇ ਕੱਪੜਾ ਵਿਛਾਏਂਗੇ ਹਮ ਤਾਂ ਕਿ ਜੋ ਹੈ ਵੋ ਨੀਚੇ ਜ਼ਿਆਦਾ ਜ਼ਾਇਆ ਨਾ ਹੋ ਨੀਚੇ ਖਾਦ ਇਸਮੇ ਡਾਲਤੇ ਹੋਏ ਯੇ ਵੀ ਇੱਕ ਬੈਗ ਹੈ ਖਾਦ ਵਾਲਾ ਹੀ ਤੋੜਾ ਜਿਸੇ ਬੋਲਤੇ ਹੈ ਪੰਜਾਬੀ ਜ਼ਬਾਨ ਮੇਂ ਤੋ ਇਸਕੇ ਦੋ ਕੋਨੇ ਬਾਂਧ ਕੇ ਆਪਸ ਮੇਂ ਇਸਕੋ ਯੂਜ਼ ਕਰੇਂਗੇ ਹਮ ਅੰਦਰ ਖਾਦ ਬਿਖੇਰਨੇ ਕੇ ਲੀਏ ਐਜ਼ ਆ ਹੈਲਪਿੰਗ ਟੂਲ ਇਹਦੇ ਲਿਆ ਲੋ ਬਈ ਹਮਜ਼ਾ ਮੈਨੇ ਆਪਣੀ ਉਸਮੇ ਡਾਲ ਲਿਆ ਤੋੜੇ ਮੇਂ ਅਬ ਤੁਮ ਆਪਣੇ ਤੋੜੇ ਮੇਂ ਡਾਲੋ ਔਰ ਫਿਰ ਬਿਖੇਰਨਾ ਸ਼ੁਰੂ ਕਰਤੇ ਹੈ ਮੁਝੇ ਲਗਤਾ ਹੈ ਕਿ ਜੈਕਟ ਉਤਾਰਨਾ ਪੜੇਗੀ ਤੋ ਪਹਿਲੇ ਜੈਕਟ ਉਤਾਰ ਲੇਤੇ ਹੈ ਕੋਈ ਗੱਲ ਨਹੀਂ ਸਤਾਲੋ ਸਤਾਲੋ ਬਜ਼ੁਰਗਾਂ ਨੂੰ ਅਬ ਬਿਖੇਰਨਾ ਸ਼ੁਰੂ ਕਰੋ ਵਹਾਂ ਖਿਲਾਰਦਾ ਵਹਾਂ ਪੇ ਖੇਤ ਮੇਂ ਖਿਲਾਰਦਾ ਔਰ ਵੋ ਆਪਣਾ ਖੇਤ ਹੈ ਯੇ ਕਿਸੀ ਕਾ ਹੈ ਡਰ ਗਏ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਹਮਜ਼ਾ ਨੇ ਬਿਖੇਰਨਾ ਸ਼ੁਰੂ ਕਰ ਦਿਆ ਔਰ ਮੈਨੇ ਵੀ ਆਪਣੀ ਜੈਕਟ ਉਤਾਰ ਲਈ ਔਰ ਅਬ ਮੈਂ ਵੀ ਬਿਖੇਰਨਾ ਸ਼ੁਰੂ ਕਰਦਾ ਹੂੰ ਸਭ ਤੋਂ ਪਹਿਲੇ ਆਪਣਾ ਪਰਸ ਪਹਿਨ ਲੇਂਗੇ ਇਹ ਸੇਮ ਐਸੀ ਹੈ ਜੈਸੇ ਪਰਸ ਹੋ ਇੱਕ ਟਾਈਮ ਥਾ ਜਬ ਇਹ ਫੈਸ਼ਨ ਵੀ ਚਲਾ ਥਾ ਇਤਨੇ ਬੜੇ ਬੜੇ ਪਰਸੋਂ ਵਾਲਾ ਹੈ ਨਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਔਰ ਕੀ ਕਰਨ ਦੇ ਹੋ ਹਾਈ ਤਾਂ ਮੈਂ ਗਲਾਰ ਜਿਹੜੀ ਹੈ ਇੱਕ ਸਾਈਡ ਥੀ ਜੋ ਹਮਾਰੀ ਵੋ ਹਮਨੇ ਬਿਖੇਰ ਲਈ ਹੈ ਅਬ ਬਿਖੇਰੇਂਗੇ ਦੂਸਰੀ ਸਾਈਡ ਕੋ ਔਰ ਤੋੜੇ ਵੀ ਹਮਾਰੇ ਖਾਲੀ ਹੋ ਗਏ ਅਬ ਜਾ ਕੇ ਤੋੜੇ ਭਰੇਂਗੇ ਇੱਕ ਦਫਾ ਔਰ ਉਸਕੇ ਬਾਅਦ ਦੁਬਾਰਾ ਜਾ ਕੇ ਬਿਖੇਰਤੇ ਹੈ ਔਰ ਅਲਹਮਦੁਲਿਲਾ ਕਾਮ ਹਮਾਰਾ ਖਤਮ ਹੋ ਗਿਆ ਵੋ ਆਪਣੇ ਸੁਣਾ ਤਾਂ ਹੋਗਾ ਇੱਕ ਅਕੇਲਾ ਦੋ 11 ਵਾਲਾ ਸਿਸਟਮ ਹੈ ਯਹਾਂ ਪੇ ਅਗਰ ਮੈਂ ਅਕੇਲੇ ਆਤਾ ਤਾਂ ਸ਼ਾਇਦ ਮੁਝੇ ਜੋ ਹੈ ਵੋ ਆਧਾ ਘੰਟਾ ਮਜ਼ੀਦ ਲੱਗ ਜਾਤਾ ਹਮਜ਼ਾ ਥਾ ਸਾਥ ਤੋ ਅਲਹਮਦੁਲਿਲਾ ਜੋ ਹੈ ਕਾਮ ਵੋ ਬਹੁਤ ਹੀ ਜਲਦੀ ਨਿਪਟ ਗਿਆ ਔਰ ਇਤਨੀ ਜ਼ਿਆਦਾ ਥਕਾਵਟ ਵੀ ਮਹਿਸੂਸ ਨਹੀਂ ਹੋਈ ਕਿਉਂਕਿ ਇੱਕ ਏਕੜ ਮੇਂ ਘੁੰਮਣਾ ਫਿਰਨਾ ਔਰ 4 ਦਫਾ ਇਸ ਤਰ੍ਹਾਂ ਇਤਨੇ ਚੱਕਰ ਲਗਾਉਣਾ ਕਾਫੀ ਜ਼ਿਆਦਾ ਮੁਸ਼ਕਿਲ ਕਾਮ ਆ ਔਰ ਯਾਨੀ 1 ਘੰਟਾ ਲਗਾਤਾਰ ਆਪਣੇ ਕੰਟੀਨਿਊਸ ਵਾਕ ਕਰਨੀ ਹੈ ਇੱਕ ਏਕੜ ਕੇ ਅੰਦਰ ਘੁੰਮ ਕੇ ਫਿਰ ਆਪਣੇ ਜੋ ਹੈ ਇਹ ਖਾਦ ਬਿਖੇਰਨੀ ਹੈ ਤੋ ਬਹੁਤ ਬਹੁਤ ਸ਼ੁਕਰੀਆ ਹਮਜ਼ਾ ਆਪਕਾ ਕੋਈ ਜਨਾਬ ਨਹੀਂ ਵੈਲਕਮ ਅਮਰੀਕਾ ਤੇ ਅੱਜ
ਉਤੋਂ ਵਸੀ ਪੈ ਲਈ ਤੇ ਉਂਝ ਬਹੁਤਾ ਮੁਸ਼ਕਲ ਹੁੰਦਾ ਔਰ ਜੂਤੇ ਵੀ ਪਾਉਂ ਮੈਂ ਨਹੀਂ ਪਹਿਨ ਸਕਤੇ ਕਿਉਂਕਿ ਪੌਦੇ ਬਿਲਕੁਲ ਨਰਮ ਹੈ ਅਗਰ ਜੂਤੇ ਲੈ ਕੇ ਅੰਦਰ ਜਾਏਂਗੇ ਤੋ ਇਹ ਜੋ ਪੌਦੇ ਹੋਤੇ ਹੈ ਵੋ ਟੂਟ ਜਾਤੇ ਹੈ ਮਤਲਬ ਇਨਕਾ ਤਨਾ ਟੂਟ ਜਾਤਾ ਹੈ ਔਰ ਉੱਪਰ ਸੇ ਪਰਵਾਨ ਨਹੀਂ ਚੜ ਸਕਤਾ ਪੌਦਾ ਇਸ ਵਜ੍ਹਾ ਸੇ ਜੋ ਹੈ ਨੰਗੇ ਪਾਉਂ ਇਸਮੇਂ ਘੁੰਮਣਾ ਹੋਤਾ ਹੈ ਔਰ ਕਾਫੀ ਮੁਸ਼ਕਲ ਕਾਮ ਥਾ ਹਮਜ਼ਾ ਕਿਉਂਕਿ ਹਮਜ਼ਾ ਕੀ ਬਦੌਲਤ ਜੋ ਹੈ ਕਾਮ ਬਹੁਤ ਜਲਦੀ ਖਤਮ ਹੋ ਗਿਆ ਹੋਪ ਆਪਕੋ ਹਮਾਰੀ ਇਹ ਵੀਡੀਓ ਪਸੰਦ ਆਏ ਇਹ ਤਾਂ ਹਮਾਰਾ ਇੱਕ ਦੇਸੀ ਛੋਟਾ ਸਾ ਕਾਮ ਜੋ ਕਿ ਕਾਫੀ ਦਿਨੋਂ ਸੇ ਪੈਂਡਿੰਗ ਥਾ ਇਸੀ ਇੰਤਜ਼ਾਰ ਮੇਂ ਮੇਰੀ ਤਰਫ ਸੇ ਟੂ ਬੀ ਹੋਨੈਸਟ ਕਿ ਜੋ ਹੈ ਕੋਈ ਮੇਰੇ ਸਾਥ ਹੈਲਪਰ ਮਿਲ ਜਾਏ ਮੁਝੇ ਤੋ ਚਲੋ ਉਸਕੇ ਸਾਥ ਤੋ ਉਸਕੇ ਸਾਥ ਜੋ ਹੈ ਉਸਕੋ ਸਾਥ ਲਗਾ ਕੇ ਤੋ ਅਲਹਮਦੁਲਿਲਾ ਬਹੁਤ ਅੱਛੇ ਲੜਕੇ ਹੈ ਦੋਨੇ ਹਮਜ਼ਾ ਵੀ ਔਰ ਜ਼ੋਏਬ ਵੀ ਕਾਫੀ ਹੈਲਪਿੰਗ ਹੈ ਮੇਰੇ ਲਈ ਔਰ ਓਹੀ ਆ ਜਾ ਸਨਾ ਮੁਝੇ ਤੇਰਾ ਇੰਤਜ਼ਾਰ ਹੈ ਓਹੀ ਗੱਲ ਨਹੀਂ ਮੁਝੇ ਇੰਤਜ਼ਾਰ ਥਾ ਵੀ ਮਗਰ ਇਹ ਕਿ ਅਬ ਮੁਝੇ ਕਰਨਾ ਹੀ ਥਾ ਇਹ ਕਿਉਂਕਿ ਗੰਦਮ ਆਗੇ ਜ਼ਰੂਰਤ ਥੀ ਇਸਕੋ ਯਹਾਂ ਪੇ ਟਾਈਮ ਤੇ ਟਾਈਮ ਹੋ ਗਿਆ ਅਗਰ ਲੇਟ ਕਰੇਂਗੇ ਤੋ ਫਿਰ ਉਸਕਾ ਫਾਇਦਾ ਉਸ ਤਰ੍ਹਾਂ ਸੇ ਨਹੀਂ ਹੋਤਾ ਯਹਾਂ ਪੇ ਇਸਕੋ ਇੱਕ ਦਫਾ ਐਨਰਜੀ ਚਾਹੀਏ ਹੋਤੀ ਹੈ ਮਤਲਬ ਉੱਪਰ ਚੜ੍ਹਨੇ ਕੇ ਲੀਏ ਮਜ਼ੀਦ ਬੜੇ ਹੋਣੇ ਕੇ ਲੀਏ ਇਸਕੇ ਬਾਅਦ ਇਸ ਜੋ ਹੈ ਵੋ ਖੁਸ਼ੋਂ ਕਾ ਜੋ ਸਿਸਟਮ ਹੈ ਮਤਲਬ ਅਗਰ ਮਜ਼ੀਦ ਲੇਟ ਕਰੇਂਗੇ ਤੋ ਵੋ ਫਿਰ ਇਸਕੋ ਇਤਨਾ ਅਫੈਕਟਿਵ ਨਹੀਂ ਹੋਤੀ ਤੋ ਅਬ ਯਹਾਂ ਪੇ ਹਮੇਂ ਦੀਜੀਏ ਇਜਾਜ਼ਤ ਆਪਣਾ ਬਹੁਤ ਸਾਰਾ ਖਿਆਲ ਰੱਖੀਏਗਾ ਦੁਆ ਮੇਂ ਯਾਦ ਰੱਖੀਏਗਾ ਅੱਲਾਹ ਹਾਫਿਜ਼ ਅੱਲਾਹ ਹਾਫਿਜ਼ ਬੜਾ ਸਟਾਈਲ ਹੈ ਜੀ ਵਾਹ ਵੀ ਵਾਹ ਲੋ ਹਮਦਾ ਆਤੇ ਹੋਏ ਥੋੜ੍ਹਾ ਆਪਣੇ ਉਠਾਇਆ ਥਾ ਅਬ ਜਾਤੇ ਹੋਏ ਮੈਂ ਉਠਾ ਲੇਤਾ ਹੂੰ ਸਿਰਫ ਆਪਕੀ ਖਾਤੇ ਸ਼ੁਕਰੀਆ ਸ਼ੁਕਰੀਆ ਜਨਾਬ ਅੱਲਾਹੁ ਅਕਬਰ ਐਡੀ ਮੁਸ਼ਕਲ ਚੁੱਕਾ ਜਾਂ ਆਂਡਿਆ ਤੁਹਾਡੇ ਕੋਲ ਤੇ ਪੂਰਾ ਹੁੰਦਾ ਫਿਰ ਕਿਉਂ ਚੁੱਕਣਾ ਮੈਨੇ ਆਪਕੋ ਬਤਾਇਆ ਕਿ ਇਤਨਾ ਹਲਕਾ ਨਹੀਂ ਹੈ ਵੈਸੇ ਈਜ਼ੀ ਥਾ ਅੱਛਾ